ਵੀ ਕੀ ਆਉਣ ਦਾ ਕਾਰਨ ਆ, ਕਿਹੜੀ ਚੀਜ਼ ਪਲੇ ਪੈਂਦੀ ਆ ਤਾਂ ਆਵਾਜ਼ ਆਉਂਦੀ ਆ। ਥੱਲੋਂ ਖੜਕਦੀ ਬਹੁਤ ਆਵਾਜ਼ ਆਉਂਦੀ ਆ ਇਹਦੇ, ਜਿਵੇਂ ਢੋਲਕੀਆਂ ਛਾਣੇ ਨਹੀਂ ਖੜਕੇ ਹੁੰਦੇ। ਧਿਆਨ ਲਾ ਕੇ ਸੁਣਿਓ, ਤੁਹਾਨੂੰ ਸ਼ਾਇਦ ਆਵਾਜ਼ ਸੁਣੇ। ਆਪਣੇ ਕੋਲ ਗੱਡੀ ਆਈ ਆ ਆਰਟਿਕਾ ਤੇ ਇਹਦੀ ਸਰਵਿਸ ਕੀਤੀ ਆ, ਤੇ ਆ ਥੱਲੋਂ ਖੜਕਦੀ ਬਹੁਤ ਆਵਾਜ਼ ਆਉਂਦੀ ਆ ਇਹਦੇ, ਜਿਵੇਂ ਢੋਲਕੀਆਂ ਛਾਣੇ ਨਹੀਂ ਖੜਕੇ ਹੁੰਦੇ ਇਦਾਂ ਦੀ ਆਵਾਜ਼ ਆਉਂਦੀ ਆ। ਤੁਹਾਨੂੰ ਚੈੱਕ ਕਰਾਉਂਦੇ ਆ ਆਵਾਜ਼ ਕਾਹਦੀ ਹੁੰਦੀ ਆ ਤੇ ਕਿਉਂ ਆਉਂਦੀ ਆ, ਕੀ ਇਹ ਪ੍ਰੋਬਲਮ ਆ। ਉਹ ਪ੍ਰੋਬਲਮ ਆਪਾਂ ਹੱਲ ਕਰਾਂਗੇ, ਆਵਾਜ਼ ਹਟਾਵਾਂਗੇ, ਨਾਲ ਤੁਹਾਨੂੰ ਚੈੱਕ ਕਰਾਉਂਦੇ ਆ। ਬਣੇ ਰਹੋ ਵੀਡੀਓ 'ਚ, ਧਿਆਨ ਲਾ ਕੇ ਸੁਣਿਓ, ਤੁਹਾਨੂੰ ਸ਼ਾਇਦ ਆਵਾਜ਼ ਸੁਣੇ। ਹੁਣ ਮਾੜੇ ਖਰਾਬ ਰਾਹ ਤੇ ਪਾਈ ਆ ਗੱਡੀ, ਦੇਖਿਓ ਆਵਾਜ਼ ਆਊਗੀ। ਆਹ ਦੇਖੋ ਆਉਂਦੀ ਆਵਾਜ਼। ਆਹ ਆਵਾਜ਼ ਆਪਾਂ ਨੇ ਹਟਾਉਣੀ ਆ ਇਹਦੀ, ਤੇ ਤੁਹਾਨੂੰ ਦੱਸਦੇ ਨਾਲ ਕਾਹਦੀ ਆਵਾਜ਼ ਆ। ਸੁਣਿਓ ਆਵਾਜ਼ ਆਉਂਦੀ ਹੈ ਨਾ, ਮਾਰ ਇੱਧਰੋਂ ਵੀ ਆਉਂਦੀ ਹੈ। ਗੱਡੀ ਦੇ ਆਪਾਂ ਨੇ ਚੱਕੇ ਲਾ ਲਏ ਤੇ ਤੁਹਾਨੂੰ ਦੱਸਦੇ ਆ ਆਵਾਜ਼ ਕਾਹਦੀ ਸੀਗੀ, ਉਹ ਵੀ ਕੀ ਆਉਣ ਦਾ ਕਾਰਨ ਆ, ਕਿਹੜੀ ਚੀਜ਼ ਪਲੇ ਪੈਂਦੀ ਆ ਤਾਂ ਆਵਾਜ਼ ਆਉਂਦੀ ਆ। ਉਹ ਤੁਹਾਨੂੰ ਦੱਸਦੇ ਆ ਕਲਿੱਪਰ ਢਿੱਲੇ ਹੋ ਜਾਂਦੇ ਨੇ ਤਾਂ ਆਵਾਜ਼ ਆਉਂਦੀ ਹੁੰਦੀ ਆ। ਚੈੱਕ ਕਰਿਓ, ਆ ਹਿਲਦਾ ਨਾ, ਆਹ ਦੇਖੋ ਆਹ ਪਿੰਨਾਂ ਹੁੰਦੀਆਂ ਨੇ, ਇਹਨਾਂ 'ਚ ਪਲੇ ਪੈ ਜਾਂਦੀ ਆ ਤੇ ਤਾਂ ਕਰਕੇ ਆਵਾਜ਼ ਆਉਣ ਲੱਗ ਜਾਂਦੀ ਆ। ਆ ਪਿੰਨਾਂ ਢਿੱਲ ਹੋਣ ਕਰਕੇ। ਇੱਧਰ ਵੀ ਕਰਾਉਣਾ ਚੈੱਕ, ਇੱਧਰ ਵੀ ਆਹ ਦੇਖੋ ਆਉਂਦੀ ਆਵਾਜ਼, ਦੇਖਿਓ। ਹੁਣ ਇਹਦੇ ਦੋ ਹੱਲ ਨੇ, ਇੱਕ ਤਾਂ ਪਿੰਨਾਂ ਦੇ ਵਿੱਚ ਬੁਸ਼ ਵੀ ਲੱਗ ਜਾਂਦਾ ਜਾਂ ਪਿੰਨਾਂ ਓਵਰ ਸਾਈਜ਼ ਦੀਆਂ ਪੈ ਜਾਂਦੀਆਂ ਨੇ ਤਾਂ ਵੀ ਆਵਾਜ਼ ਹਟ ਜਾਊਗੀ, ਤੇ ਦੂਜਾ ਨਵਾਂ ਪਾ ਕੇ ਹੱਲ। ਦੋਨੇ ਹੱਲ ਹੋ ਜਾਂਦੇ ਨੇ, ਜਿਹੜਾ ਬੰਦਾ ਕਹਿੰਦਾ ਉਹ ਆਪਾਂ ਕਰ ਦਿੰਦੇ ਆ, ਚਾਹੇ ਪਿੰਨਾਂ ਓਵਰ ਸਾਈਜ਼ ਦੀਆਂ ਪਾ ਦਈਏ ਜਾਂ ਕਲਿੱਪਰੇ ਚੇਂਜ ਕਰ ਦਈਏ। ਤੇ ਇਹਦੇ ਆਪਾਂ ਦੇਖਦੇ ਹਾਂ ਬਾਈ ਤੋਂ ਪੁੱਛਦੇ ਹਾਂ ਕੀ ਕਰਨਾ ਕੀ ਨਹੀਂ, ਤੇ ਆਵਾਜ਼ ਹਟਾ ਕੇ ਤੁਹਾਨੂੰ ਫਿਰ ਚੈੱਕ ਕਰਾਵਾਂਗੇ। ਆਹ ਆਪਾਂ ਨੇ ਰਿਪੇਅਰ ਕਰਾਤੇ, ਇਹਨਾਂ ਪਵਾਤੇ ਆਪਾਂ ਨੇ ਰਿੰਗ, ਰਬੜ ਰਿੰਗ। ਆਹ ਦੇਖੋ ਖਰਾ ਦੀ ਇਹ ਤੋਂ ਆ ਰਿੰਗ ਪੈ ਨੇ, ਇੱਕ ਆ ਦੋ। ਇਹਦੇ ਨਾਲ ਵੀ ਪਲੇ ਘਟ ਗਈ ਆ ਪਿੰਨਾਂ ਦੀ, ਹਾਂ ਪਲੇ ਜਮਾ ਹਟ ਗਈ ਇਹਦੀ, ਤੇ ਹੁਣ ਖੜਕਣੋਂ ਹਟ ਜਾਣਗੇ। ਆਹ ਹੁੰਦਾ ਜਿਵੇਂ ਬਾਈ ਨੇ ਘੱਟ ਪੈਸਿਆਂ ਕਿਸੇ ਨੇ ਕੰਮ ਚਲਾਉਣਾ, ਉਹਦੇ ਖਾਤਰ ਇੱਧਰ ਵੀ ਪਾਤੇ। ਘੱਟ ਪੈਸਿਆਂ 'ਚ ਕੰਮ ਚੱਲ ਜਾਂਦਾ। ਤੇ ਖਰਾ ਦੀ ਇਹਦਾ ਮੇਰੇ ਖਿਆਲ 300 ਰੁਪਇਆ ਲੈਂਦਾ ਦੋਨੇ ਸਾਈਡ ਕਲਿੱਪਰਾਂ ਦੇ। ਇੱਕ ਆਹ ਪਿਆ ਕੀਤਾ ਤੇ ਇੱਕ ਆਹ, ਦੋਨਾਂ 300 ਰੁਪਇਆ ਲੈਂਦਾ। 300 ਕੰਮ ਚੱਲ ਜਾਂਦਾ। ਨਵੇਂ ਤਾਂ ਮਹਿੰਗੇ ਆਉਂਦੇ ਨੇ, ਤੇ ਜਿਹੜੀਆਂ ਪਿੰਨਾਂ ਪਾਉਂਦੇ ਆ ਓਵਰ ਸਾਈਜ਼ ਉਹ ਵੀ ਥੋੜ੍ਹੀਆਂ ਮਹਿੰਗੀਆਂ ਪੈਂਦੀਆਂ ਨੇ, ਉਹ ਵੀ 500 ਦੀਆਂ ਪੈਂਦੀਆਂ ਨੇ ਚਾਰੇ, 500-600 ਰੁਪਏ 'ਚ। ਤੇ ਆਹ ਕੰਮ ਚੱਲ ਗਿਆ, ਤੇ ਹੁਣ ਫਿੱਟ ਕਰ ਦਾਂਗੇ, ਓਕੇ ਕਰ ਦਾਂਗੇ ਗੱਡੀ। ਆਹ ਲਓ ਜੀ, ਕਰਤੀ ਫਿਟਿੰਗ ਆਪਾਂ ਨੇ, ਤੇ ਪਲੇ ਵੀ ਹਟ ਗਈ ਤੇ ਹੁਣ ਨਹੀਂ ਖੜਕਦੀ ਹੈਗੀ ਗੱਡੀ। ਇੱਧਰ ਵੀ ਕਰਤੀ ਫਿਟਿੰਗ, ਉੱਧਰ ਵੀ, ਉੱਧਰ ਮੁੰਡਾ ਕਰ ਰਿਹਾ, ਇੱਧਰੋਂ ਕਰਤਾ ਗਰੀਸ ਕਰਤੀਆਂ ਪਿੰਨਾਂ, ਗਰੀਸ ਕਰਕੇ ਫਿੱਟ ਕਰਤੀਆਂ ਕਲਿੱਪਰ, ਤੇ ਹੁਣ ਪਲੇ ਨਹੀਂ, ਹੁਣ ਜਮਾ ਓਕੇ ਆ, ਤੇ ਹੁਣ ਆਵਾਜ਼ ਨਹੀਂ ਆਉਂਦੀ। ਆਹ ਲਓ ਇੱਧਰ ਵੀ ਫਿੱਟ ਕਰਤਾ, ਡੈਕਸਾਂ ਚੇਂਜ ਕਰਤੀਆਂ, ਪਿੰਨਾਂ ਗਰੀਸ ਕਰਤਾ, ਗਰੀਸ ਕਰਕੇ ਫਿਟਿੰਗ ਕਰ ਦੇਣੀ ਆ, ਓਕੇ ਆ ਗੱਡੀ। ਵੀਡੀਓ ਆਪਣੀ ਦੇਖ ਕੇ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਿਓ। ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ ਜ਼ਰੂਰ ਕਰਿਓ। ਲਖਰਾਜ ਮੋਟਰ ਗੈਰੇਜ ਰਾਏਪੁਰ। ਧੰਨਵਾਦ।